Hello students, beta today in this lecture I am going to discuss the topic de Broglie explanation of Bohr's second postulate of quantization। ਬੇਟੇ ਇਸ ਦੇ ਵਿੱਚ ਆਪਾਂ ਕੀ ਕਰਨਾ ਹੈ, ਜੋ ਬੋਹਰ ਦੀ ਸੈਕਿੰਡ ਪੋਸਟੂਲੇਟ ਸੀ ਉਸ ਨੂੰ ਆਪਾਂ ਐਕਸਪਲੇਨ ਕਰਾਂਗੇ। ਕਿਸ ਦੇ ਨਾਲ ਬੇਟਾ, ਕਿਸ ਨੇ ਇਸ ਨੂੰ ਐਕਸਪਲੇਨ ਕੀਤਾ? ਡੀ ਬ੍ਰੋਗਲੀ ਨੇ ਕੀਤਾ। ਠੀਕ ਹੈ ਜੀ। ਤਾਂ ਇਨੀਸ਼ੀਅਲੀ ਬੇਟਾ ਕੀ ਸੀਗਾ, Bohr could not explain as to why only certain orbits or energy levels were allowed for orbiting the electrons around the nucleus of atom। ਬੇਟਾ ਜੋ ਬੋਹਰ ਸੀਗਾ ਉਸਨੇ ਇਹ ਐਕਸਪਲੇਨ ਨਹੀਂ ਕੀਤਾ ਸੀਗਾ ਕਿ ਜੋ ਇਲੈਕਟ੍ਰੋਨਸ ਨੇ ਬੇਟੇ ਉਹ ਕਿਉਂ ਇੱਕ ਪਰਟੀਕੂਲਰ ਇੱਕ ਸਰਟੇਨ ਔਰਬਿਟਸ ਔਰ ਐਨਰਜੀ ਲੈਵਲਸ ਦੇ ਵਿੱਚ ਹੀ ਔਰਬਿਟ ਕਰਦੇ ਨੇ, ਸਰਕੂਲਰ ਪਾਥ ਦੇ ਵਿੱਚ ਰੋਟੇਟ ਕਰਦੇ ਨੇ। ਠੀਕ ਹੈ ਜੀ। ਤਾਂ ਹਾਊਐਵਰ ਬੇਟਾ ਡੀ ਬ੍ਰੋਗਲੀ established a relation between wave nature of electron and stable orbit in the Bohr's model of atom। ਸੋ ਬੇਟਾ ਡੀ ਬ੍ਰੋਗਲੀ ਨੇ ਇੱਕ ਰਿਲੇਸ਼ਨ ਨੂੰ ਇਸਟੈਬਲਿਸ਼ ਕੀਤਾ ਕਿਸ ਦੇ ਵਿੱਚ ਬੇਟਾ, ਇਲੈਕਟ੍ਰੋਨ ਦੀ ਵੇਵ ਨੇਚਰ ਦੇ ਵਿੱਚ, ਔਰ ਜੋ ਇਸ ਦੇ ਆਪਾਂ ਅਕੋਰਡਿੰਗ ਟੂ ਬੋਹਰਸ ਕਿਹਾ ਕਿ ਆਪਣੇ ਕੋਲ ਜਿਹੜੇ ਬੇਟਾ ਔਰਬਿਟ ਨੇ ਉਹ ਸਟੇਬਲ ਨੇ। ਤਾਂ ਉਸਨੇ ਇਸ ਰਿਲੇਸ਼ਨ ਨੂੰ ਇਸਟੈਬਲਿਸ਼ ਕੀਤਾ। ਉਹ ਰਿਲੇਸ਼ਨ ਬੇਟਾ ਕਿਵੇਂ ਇਸਟੈਬਲਿਸ਼ ਕੀਤਾ ਕਿ ਡੀ ਬ੍ਰੋਗਲੀ ਬੇਟਾ ਐਜ਼ਿਊਮਡ that an electron orbit would be stable only if it contained a integral number of electron wavelength। ਤਾਂ ਬੇਟੇ ਉਸਨੇ ਜੋ ਇਹ ਮਿਸਟਰੀ ਸੀਗੀ ਇਸ ਪਜ਼ਲ ਨੂੰ ਬੇਟਾ ਕਿਵੇਂ ਸੋਲਵ ਕੀਤਾ, ਉਸਨੇ ਕਿਹਾ ਕਿ ਜੋ ਇਲੈਕਟ੍ਰੋਨਸ ਦੇ ਔਰਬਿਟ ਨੇ ਬੇਟਾ ਉਹ ਸਟੇਬਲ ਤਾਂ ਨੇ ਅਗਰ ਉਹ ਬੇਟੇ ਇੰਟੈਗਰਲ ਮਲਟੀਪਲ ਆਫ ਇਲੈਕਟ੍ਰੋਨਸ ਦੀ ਵੇਵਲੈਂਥ ਹੈ ਉਸ ਦੇ ਵਿੱਚ। ਇਹਦਾ ਮਤਲਬ ਕੀ ਹੈ कि फॉर एग्जाम्पल अगर फर्स्ट ऑर्बिट है then first orbit must contain one electron wavelength and second must contain two electron wavelength। ਤਾਂ ਬੇਟਾ ਉਸਨੇ ਕੀ ਕਿਹਾ ਕਿ ਇੰਟੈਗਰਲ ਮਲਟੀਪਲ ਅਗਰ ਵੇਵਲੈਂਥ ਦਾ ਇਲੈਕਟ੍ਰੋਨ ਵੇਵਲੈਂਥ ਦਾ ਤਾਂ ਉਸ ਦੇ ਕੋਰਸਪੋਂਡਿੰਗ ਹੀ ਬੇਟਾ ਜੋ ਇਹ ਸਟੇਸ਼ਨਰੀ એનર્ਜੀ ਲੈਵਲ ਸਾਡੇ ਕੋਲ એનર્ਜੀ ਲੈਵਲਸ ਨੇ ਔਰ ਔਰਬਿਟਸ ਨੇ ਉਹ ਐਗਜ਼ਿਸਟ ਕਰਦੇ ਨੇ। ਤਾਂ ਬੋਹਰ ਨੇ ਬੇਟੇ ਇਸ ਤਰ੍ਹਾਂ ਇਸ ਕਨੈਕਸ਼ਨ ਨੂੰ ਇਸਟੈਬਲਿਸ਼ ਕੀਤਾ ਸੀਗਾ ਕਿ ਜਿਹੜੇ ਇਹ ਸਟੇਸ਼ਨਰੀ ਬੇਟੇ ਔਰਬਿਟ ਨੇ ਕੋਰਸਪੋਂਡਿੰਗ ਕਿਹਦੇ ਨੇ ਬੇਟੇ, ਇੰਟੈਗਰਲ ਮਲਟੀਪਲ ਹੋਣਾ ਚਾਹੀਦਾ ਸਾਡੀ ਇਲੈਕਟ੍ਰੋਨ ਵੇਵਲੈਂਥ ਦਾ। ਇੰਟੈਗਰਲ ਵੇਵਲੈਂਥ ਦਾ ਮਤਲਬ ਕੀ ਹੈ ਬੇਟੇ, 1 2 3 ਮਤਲਬ 1.5 ਨਹੀਂ ਹੋਊਗਾ, 1.25 ਨਹੀਂ ਹੋਊਗਾ, ਓਨਲੀ ਇੰਟੈਗਰਲ ਵੈਲਿਊਜ਼ ਹੋਣਗੀਆਂ। ਠੀਕ ਹੈ ਜੀ। ਤਾਂ ਹੁਣ ਆਪਾਂ ਇਸ ਨੂੰ ਬੇਟਾ ਸੋਲਵ ਕਰਦੇ ਹਾਂ ਕਿ ਕਿਵੇਂ ਆਪਾਂ ਇਸ ਨੂੰ ਅਟੈਂਪਟ ਕਰਾਂਗੇ। ਅਕੋਰਡਿੰਗ ਟੂ ਬੇਟੇ ਸੈਕਿੰਡ ਪੋਸਟੂਲੇਟ ਆਫ ਬੋਹਰਜ਼ ਮੋਡਲ। ਸੈਕਿੰਡ ਪੋਸਟੂਲੇਟ ਬੇਟੇ ਬੋਹਰਜ਼ ਮੋਡਲ ਦੀ ਇਹੀ ਸੀ ਕਿ ਇਲੈਕਟ੍ਰੋਨ ਔਰਬਿਟ ਕਰੂਗਾ ਅਰਾਊਂਡ ਦਾ ਨਿਊਕਲੀਅਸ ਇਜ਼ ਕੁਆਂਟਾਈਜ਼ਡ। ਉਹ ਕੀ ਹੋਊਗਾ ਬੇਟੇ, ਕੁਆਂਟਾਈਜ਼ਡ ਹੋਊਗਾ। ਤਾਂ ਐਲ ਕੀ ਹੁੰਦਾ ਬੇਟਾ, ਸਾਡਾ ਐਂਗੂਲਰ ਮੋਮੈਂਟਮ ਵਿਚ ਇਜ਼ ਇਕੁਅਲਸ ਟੂ mvr ਇਕੁਅਲਸ ਟੂ nh/2π। ਤਾਂ ਇਸ ਬੇਟਾ ਚੀਜ਼ ਨੂੰ, ਇਸ ਮਿਸਟਰੀ ਨੂੰ ਡੀ ਬ੍ਰੋਗਲੀ ਨੇ ਸੋਲਵ ਕੀਤਾ ਸੀਗਾ। ਦੈਨ ਲੂਇਸ ਡੀ ਬ੍ਰੋਗਲੀ explained this puzzle in 1923। According to de Broglie beta, the electron in its circular orbit must be seen as particle wave। ਤਾਂ ਉਸਨੇ ਕਿਹਾ ਕਿ ਜਦੋਂ ਇਲੈਕਟ੍ਰੋਨ ਸਰਕੂਲਰ ਔਰਬਿਟ ਦੇ ਵਿੱਚ ਬੇਟੇ ਰਿਵੋਲਵ ਕਰਦਾ ਹੈ ਤਾਂ ਉੱਥੇ ਉਹ ਐਜ਼ ਅ ਪਾਰਟੀਕਲ ਵੇਵ ਹੁੰਦਾ ਹੈ। We know that ਬੇਟਾ when a string fixed between two ends is plucked। ਬੇਟੇ ਕੀ ਕਰੋ, ਇੱਕ ਸਟਰਿੰਗ ਲੈ ਲਓ, ਦੋਨਾਂ ਨੂੰ ਉਸ ਸਟਰਿੰਗ ਨੂੰ ਬੇਟੇ ਕਿਸੇ ਵੀ ਦੋ ਐਂਡਸ ਦੇ ਵਿੱਚ ਫਿਕਸ ਕਰ ਦਿਓ। ਜਦੋਂ ਬੇਟਾ ਤੁਸੀਂ ਉਸਨੂੰ ਪਲੱਕ ਕਰੋਗੇ, ਪਲੱਕ ਮੀਨਸ ਬੇਟਾ ਆਪਣੇ ਫਿੰਗਰ ਦੇ ਨਾਲ ਤੁਸੀਂ ਉਸਨੂੰ ਇੱਕ ਜਰਕ ਪ੍ਰੋਵਾਈਡ ਕਰੋਗੇ, ਦੈਨ ਅ ਲਾਰਜ ਨੰਬਰ ਆਫ ਵੇਵਲੈਂਥਸ ਆਰ ਐਕਸਾਈਟਡ। ਤਾਂ ਤੁਸੀਂ ਦੇਖੋਗੇ ਬੇਟੇ ਮੈਨੀ ਆਫ ਵੇਵਲੈਂਥ ਮਤਲਬ ਅਪਸ ਐਂਡ ਡਾਊਨਸ ਬੇਟੇ ਕਾਫੀ ਸਾਰੇ ਨੇ ਉਹ ਕ੍ਰੀਏਟ ਹੋ ਜਾਣਗੇ। ਬਟ ਓਨਲੀ ਸਮ ਵੇਵਸ ਵਿਚ ਹੈਵ ਨੋਡਸ ਐਟ ਦ ਟੂ ਐਂਡਸ ਫਾਰਮ ਸਟੇਸ਼ਨਰੀ ਵੇਵਸ। ਤਾਂ ਬੇਟੇ ਜਿਹੜੀਆਂ ਅਗਰ ਉਹ ਵੇਵਸ ਬੇਟਾ ਸਟੈਂਡਿੰਗ ਵੇਵਸ ਨੂੰ ਫਾਰਮ ਕਰਨਗੀਆਂ ਜਿਨ੍ਹਾਂ ਦਾ ਬੇਟਾ ਐਂਡਸ ਦੇ ਉੱਤੇ ਨੋਡਸ ਨੇ। ਅਦਰਵਾਈਜ਼ ਬੇਟੇ ਰੈਸਟ ਆਫ ਦ ਵੇਵਸ ਇੰਟਰਫੇਅਰ ਵਿਦ ਈਚ ਅਦਰ ਐਂਡ ਦੇਅਰ ਐਂਪਲੀਟਿਊਡ ਵੈਨਿਸ਼ ਕਿਊਕਲੀ। ਅਦਰਵਾਈਜ਼ ਬੇਟੇ ਬਾਕੀ ਜੋ ਵੇਵਸ ਹੋਣਗੀਆਂ ਉਹਨਾਂ ਦੇ ਜਿਹੜੇ ਐਂਪਲੀਟਿਊਡਸ ਨੇ ਉਹ ਵੈਨਿਸ਼ ਹੋ ਜਾਣਗੇ। ਫੋਰ ਐਗਜ਼ਾਮਪਲ ਬੇਟਾ ਅਗਰ ਕੋਈ ਚੀਜ਼ ਇਕੁਅਲ ਔਰ ਅਪੋਜ਼ਿਟ ਹੈ ਨਾ, ਤਾਂ ਉਹਦੇ ਨਾਲ ਉਹਨਾਂ ਦਾ ਇਫੈਕਟ ਕੀ ਹੈ ਬੇਟੇ, ਕੈਂਸਲ ਆਊਟ ਹੁੰਦਾ। ਤਾਂ ਸੇਮ ਇਨ ਦ ਸੇਮ ਮੈਨਰ ਬੇਟਾ when the waves interfere with each other then their amplitude vanish quickly। For an electron revolving in the nth circular orbit of radius n, ਆਪਾਂ ਸਪੋਜ਼ ਕਰ ਲਿਆ ਬੇਟੇ ਕੋਈ ਵੀ nth circular orbit ਸੀਗਾ ਜਿਸ ਦਾ radius rn ਸੀਗਾ,
ਤਾਂ ਬੇਟਾ ਟੋਟਲ ਡਿਸਟੈਂਸ ਕਵਰਡ ਕਿੰਨਾ ਹੋਊਗਾ ਬੇਟਾ, ਓਬਵੀਅਸ ਹੈ ਸਰਕਮਫਰੈਂਸ ਆਫ ਦ ਔਰਬਿਟ। ਔਰ ਬੇਟੇ ਸਰਕਮਫਰੈਂਸ ਕੀ ਹੁੰਦਾ, 2πr ਹੁੰਦਾ। ਤਾਂ ਆਪਾਂ ਇੱਥੇ Rn ਲੈ ਰਹੇ ਹਾਂ ਬਿਕਾਜ਼ ਬੇਟਾ n ਡਿਨੋਟਸ ਦ nth ਸਰਕੂਲਰ ਔਰਬਿਟ। ਦੇਅਰਫੋਰ ਬੇਟੇ ਫॉर ਪਰਮਿਸਿਬਲ ਔਰਬਿਟ, ਪਰਮਿਸਿਬਲ ਦਾ ਮਤਲਬ ਕੀ ਹੈ ਬੇਟਾ, ਸਟੇਸ਼ਨਰੀ ਔਰਬਿਟ ਜਿਸ ਦੀ ਆਪਾਂ ਗੱਲ ਕਰਦੇ ਆ ਰਹੇ ਹਾਂ, ਉਸ ਦੇ ਲਈ ਬੇਟੇ 2π ਜੋ ਸਾਡਾ ਸਰਕਮਫਰੈਂਸ ਹੈ ਉਹ ਕਿਸ ਦੇ ਇਕੁਅਲ ਹੋਊਗਾ ਬੇਟੇ, n ਇੰਟੂ ਲੈਮਡਾ ਦੇ। ਬਿਕਾਜ਼ ਉਹਨੇ ਹੁਣ ਆਪਾਂ ਕੀ ਡਿਸਕਸ ਕੀਤਾ ਬੇਟਾ ਇਨੀਸ਼ੀਅਲੀ, ਕਿ ਜੋ ਬੇਟਾ ਇਲੈਕਟ੍ਰੋਨਸ ਨੇ ਰਿਵੋਲਵ ਕਰ ਰਹੇ ਨੇ ਸਟੇਸ਼ਨਰੀ ਔਰਬਿਟਸ ਦੇ ਵਿੱਚ, ਉਹ ਤਾਂ ਕਰ ਰਹੇ ਨੇ ਅਗਰ ਬੇਟੇ ਉਹ ਇੰਟੈਗਰਲ ਵੇਵਲੈਂਥ, ਇਲੈਕਟ੍ਰੋਨ ਵੇਵਲੈਂਥ ਹੈ ਬੇਟੇ ਉਹ ਐਗਜ਼ਿਸਟ ਕਰ ਰਹੀ ਹੈ। ਆਪਾਂ ਇਹੀ ਬੋਲ ਕੇ ਆਏ ਹਾਂ ਰਾਜੇ ਕਿ ਤਾਂ ਕਰ ਰਹੇ ਨੇ ਬੇਟੇ ਸਟੇਸ਼ਨਰੀ ਔਰਬਿਟ ਤਾਂ ਪੋਸੀਬਲ ਨੇ ਜੇ ਉਹਨਾਂ ਦੇ ਵਿੱਚ ਹਰ ਇੱਕ ਔਰਬਿਟ ਦੇ ਵਿੱਚ ਬੇਟਾ ਇੰਟੈਗਰਲ ਨੰਬਰ ਆਫ ਵੇਵਲੈਂਥ ਹੈ। ਤਾਂ n ਕੀ ਬੇਟੇ ਸਾਡਾ ਇੰਟੀਜਰ ਹੈ ਔਰ ਲੈਮਡਾ ਕੀ ਸਾਡੀ ਵੇਵਲੈਂਥ ਹੈ। ਦੈਨ ਬੇਟਾ ਫਰੋਮ ਦਿਸ ਫਾਰਮੂਲਾ ਅਕੋਰਡਿੰਗ ਟੂ ਡੀ ਬਰੋਗਲੀ ਬੇਟੇ ਆਪਾਂ ਨੂੰ ਪਤਾ ਹੈ ਕਿ ਲੈਮਡਾ ਕੀ ਹੁੰਦਾ, h/mv ਹੁੰਦਾ, ਠੀਕ ਹੈ ਜੀ, ਵੇਅਰ vn ਇਜ਼ ਦ ਸਪੀਡ ਆਫ ਇਲੈਕਟ੍ਰੋਨ ਰਿਵੋਲਵਿੰਗ ਇਨ ਦ nth ਔਰਬਿਟ। ਤਾਂ ਬੇਟਾ ਹੁਣ ਇਸ ਇਕੁਏਸ਼ਨ ਦੇ ਵਿੱਚ ਆਪਣੇ ਕੋਲ ਕੀ ਹੈ, n ਲੈਮਡਾ, ਲੈਮਡਾ ਦੀ ਬੇਟਾ ਵੈਲਿਊ ਪੁੱਟ ਕਰ ਦਿਓ। ਵੈਲਿਊ ਪੁੱਟ ਕੀਤੀ ਬੇਟੇ, ਇਸ ਇਕੁਏਸ਼ਨ ਨੂੰ ਸੋਲਵ ਕੀਤਾ ਤਾਂ ਆਪਣੇ ਕੋਲ ਕੀ ਆ ਗਿਆ ਬੇਟੇ, ਇਹੀ ਕੁਐਸਚਨ mvr equals to nh/2π, so that beta angular momentum of electron revolving in nth orbit must be integral multiple of h/2π, which is a quantum condition proposed by Bohr's second postulate। ਤਾਂ ਇਹੀ ਸੀਗਾ ਬੇਟੇ ਸਾਡਾ ਐਂਗੂਲਰ ਮੋਮੈਂਟਮ ਕਿਹਦੇ ਇਕੁਅਲ ਸੀ ਬੇਟਾ, ਇੰਟੈਗਰਲ ਮਲਟੀਪਲ ਕਿਹਦਾ ਹੋ ਗਿਆ ਬੇਟੇ, h/2π ਦਾ। ਤਾਂ ਇਹੀ ਸਾਡੀ ਕੁਆਂਟਮ ਕੰਡੀਸ਼ਨ ਸੀਗੀ, ਜੋ ਕੁਆਂਟਾਈਜੇਸ਼ਨ ਦੀ ਕੰਡੀਸ਼ਨ ਸੀ ਬੋਹਰਜ਼ ਨੇ ਬੇਟਾ ਸਾਨੂੰ ਦਿੱਤੀ ਸੀ ਇਨ ਦ ਸੈਕਿੰਡ ਪੋਸਟੂਲੇਟ। ਤਾਂ ਇਹ ਸੀਗਾ ਬੇਟਾ ਡੀ ਬਰੋਗਲੀ ਐਕਸਪਲੇਨੇਸ਼ਨ ਸੀਗੀ ਬੋਹਰਜ਼ ਦੇ ਸੈਕਿੰਡ ਪੋਸਟੂਲੇਟ ਆਫ ਕੁਆਂਟਾਈਜੇਸ਼ਨ।